हाँ जी, की नाम है ਤੁਹਾਡਾ? ਗੁਰਜੀਤ ਕੌਰ ਕਿੱਥੋਂ ਆਏ ਹੋ? ਇੱਥੋਂ ਲੋਕਲ ਹੀ ਨਾ ਜਾਣੀ ਜੀ। ਠੀਕ ਹੈ, ਕੀ ਪ੍ਰੋਬਲਮ ਸੀ ਤੁਹਾਨੂੰ? ਮੈਨੂੰ ਖਾਂਸੀ ਦੀ ਤਕਲੀਫ ਸੀ ਕਾਫੀ ਸਾਲ ਤੋਂ। ਕਿੰਨੇ ਸਾਲ ਕਾਫੀ ਤੁਸੀਂ ਦਵਾਈਆਂ ਲਈਆਂ। ਕਿੰਨੇ ਸਾਲ ਤੁਸੀਂ ਮਤਲਬ ਇਹ ਕੋਈ ਟਰਾਈ ਪਤਾ ਨਹੀਂ ਹੈਗਾ, ਮਤਲਬ ਟਾਈਮ ਨਹੀਂ ਦੱਸ ਸਕਦੀ। ਇਹਨਾਂ ਨੂੰ ਠੀਕ ਕਰੀ ਹੋਈ। ਹਾਂ, ਇਹਨਾਂ ਨੂੰ ਮੇਰੇ ਕੋਲ ਆਉਣ ਤੋਂ ਪਹਿਲਾਂ ਹੀ 6-8 ਮਹੀਨੇ ਤੋਂ ਕੰਟੀਨਿਊਸਲੀ ਖਾਂਸੀ ਸੀ, ਕ੍ਰੋਨਿਕ ਕਫ ਦੀ ਪ੍ਰੋਬਲਮ ਸੀ ਔਰ ਲੁਧਿਆਣਾ ਦੇ ਮਲਟੀਪਲ ਡਾਕਟਰਸ ਨੂੰ ਇਹ ਦਿਖਾ ਚੁੱਕੇ ਸੀ। ਬਾਕੀ ਇਹ ਖੁਦ ਦੱਸ ਦੇਣਗੇ ਕਿ ਮਲਟੀਪਲ ਡਾਕਟਰਸ ਨੂੰ ਇਹ ਦਿਖਾ ਰਹੇ ਸੀਗੇ, ਕਿਤੇੋਂ ਵੀ ਇਹਨਾਂ ਦੀ ਰਿਪੋਰਟਸ ਤਾਂ ਚਲੋ ਠੀਕ ਹੈ ਪੋਜ਼ਿਟਿਵ ਨੈਗੇਟਿਵ ਹੀ ਆ ਰਹੀਆਂ ਸੀ ਸਾਰੀਆਂ, ਬਟ ਇਹਨਾਂ ਦੀ ਖਾਂਸੀ ਠੀਕ ਨਹੀਂ ਹੋ ਰਹੀ ਸੀ। ਬਾਕੀ ਇਹਨਾਂ ਦੇ ਬੇਟੇ ਖੁਦ ਦੱਸਣਗੇ ਤੁਹਾਨੂੰ ਕਿ ਕੀ ਐਕਸਪੀਰੀਅੰਸ ਰਿਹਾ। ਹਾਂਜੀ, मैं मैडम को आने तो पहला मैडम तो फिर कह रहे कि 8-9 महीने पहला नहीं खांसी है, पर मेरे मम्मा की किन्ने सालों तो प्रॉब्लम सी कफ की। मैं दस नहीं सकता किन्ने डॉक्टर्स को दिखा चुका सीगा कि कभी इन्हों की खांसी कोई डॉक्टर नहीं छड्डिया सीगा, पर इन्हों की खांसी का आराम नहीं आता सी। इन्होंने हमेशा बस वही प्रॉब्लम जी दवाई खाते सी तो थोड़ा फर्क रहिंदा सी, मुड़ के फिर सारी खांसी उदा ही हो जाती सी। मैं मैडम को बहुत होप नाल आया सीगा कि मैम तुहाडे कोल बड़ी होप नाल आए हैं तो तुसीं इन्हां नूं ठीक करना वा, जे इन्हां नूं बिल्कुल ठीक करना वा। तो मैडम ने मैंने पूरी श्योरिटी दी सी कि तुहाडे मम्मा बस लग के मेरी दवाई खान तो बिल्कुल तुहाडी ठीक हो जाएगी खांसी इन्हां दी। तो अज मैनूं लगदा सिर्फ सानूं जे 4-5 महीने ही होए है मैडम को दवाई लैंदे, पर साडी 99% मम्मा की खांसी ठीक हो चुकी है। कदे कदे जी माड़ी मोटी हुंदी है, अदरवाइज बिल्कुल खांसी ठीक हो चुकी है जी। ਅਸੀਂ ਮੈਮ ਦਾ ਬਹੁਤ ਬਹੁਤ ਥੈਂਕਸ ਕਰਦੇ ਹਾਂ। ਇਸ ਤੋਂ ਬਾਅਦ ਹੁਣ ਮੈਂ ਸਿਰਫ ਇਹਨਾਂ ਦੀ ਖਾਂਸੀ ਵਾਲੀ ਮੈਡੀਸਨ ਤਾਂ ਆਪਾਂ ਬੰਦ ਕਰ ਰਹੇ ਹਾਂ। ਹੁਣ ਇਸ ਤੋਂ ਬਾਅਦ ਸਿਰਫ ਇੱਕ ਪ੍ਰੀਵੈਂਟਿਵ ਮੈਡੀਸਨ 2-3 ਮਹੀਨੇ ਚਲਾਵਾਂਗੀ ਤਾਂ ਕਿ ਇਹਨਾਂ ਨੂੰ ਲਾਈਫ ਦੇ ਵਿੱਚ ਦੁਬਾਰਾ ਦਿੱਕਤ ਨਾ ਆ ਸਕੇ। ਜਦੋਂ ਵੀ ਆਪਾਂ ਖਾਂਸੀ ਜਾਂ ਕੁਝ ਵੀ ਇਹੋ ਜਿਹੇ ਕੇਸਿਸ ਨੂੰ ਟਰੀਟ ਕਰਦੇ ਆ ਤਾਂ ਜ਼ਰੂਰੀ ਹੁੰਦਾ ਕਿ ਪਹਿਲਾਂ ਆਪਾਂ ਸਿੰਪਟਮਸ ਨੂੰ ਠੀਕ ਕੀਤਾ ਜਾਵੇ ਤੇ ਉਸ ਤੋਂ ਬਾਅਦ ਜ਼ਰੂਰੀ ਹੁੰਦਾ ਕਿ ਉਸ ਬਿਮਾਰੀ ਨੂੰ ਦੁਬਾਰਾ ਆਉਣ ਤੋਂ ਰੋਕਿਆ ਜਾਵੇ। ਸੋ ਹੋਮਿਓਪੈਥੀ ਦੇ ਵਿੱਚ ਬਹੁਤ ਸਾਰੀਆਂ ਅੱਛੀਆਂ ਮੈਡੀਸਨਸ ਇਸ ਤਰ੍ਹਾਂ ਦੀਆਂ ਵੀ ਹੈ ਕਿ ਜਿਹਦੇ ਵਿੱਚ ਆਪਾਂ ਪਹਿਲਾਂ ਬਿਮਾਰੀ ਨੂੰ ਠੀਕ ਕਰਦੇ ਆ ਤੇ ਬਿਮਾਰੀ ਨੂੰ ਵਾਪਸ ਆਉਣ ਤੋਂ ਉਸ ਤੋਂ ਬਾਅਦ ਰੋਕਦੇ ਹੈਗੇ ਆ। ਜਦੋਂ ਆਪਾਂ ਇਹ ਦੋਨੋਂ ਚੀਜ਼ਾਂ ਕੰਬਾਈਨਡਲੀ ਕਿਸੇ ਪੇਸ਼ੈਂਟ ਨੂੰ ਕਰ ਦਿੰਦੇ ਹੈਗੇ ਆ ਤਾਂ ਪੇਸ਼ੈਂਟ ਨੂੰ ਉਹ ਬਿਮਾਰੀ ਆਉਣ ਦੇ ਚਾਂਸਸ ਖਤਮ ਹੋ ਜਾਂਦੇ ਆ। ਬਾਕੀ ਤੁਸੀਂ ਤੁਹਾਡਾ ਕਲੀਨਿਕ ਤੇ ਕਿਵੇਂ ਰਿਹਾ ਐਕਸਪੀਰੀਅੰਸ? ਬਹੁਤ ਵਧੀਆ ਰਿਹਾ ਜੀ ਸਾਡਾ ਐਕਸਪੀਰੀਅੰਸ। ਅਸੀਂ ਹੋਰ ਵੀ ਜਿਹੜੇ ਵੀ ਕੋਈ ਨੋਨ 'ਚ ਹੈਗੇ ਉਹਨਾਂ ਨੂੰ ਵੀ ਅਸੀਂ ਇਹੀ ਰਿਕਮੈਂਡ ਕਰਦੇ ਹਾਂ ਮੈਡਮ ਕੋਲੋਂ ਜ਼ਰੂਰ ਦਿਖਾਓ। ਜੇ ਤੁਹਾਨੂੰ ਕਿਧਰੋਂ ਨਹੀਂ ਆਰਾਮ ਆ ਰਿਹਾ ਤਾਂ ਜ਼ਰੂਰ ਮੈਡਮ ਕੋਲ ਆਓ ਅਤੇ ਮੈਡਮ ਕੋਲੋਂ ਦਵਾਈ ਲਓ। ਬਹੁਤ ਰੀਜ਼ਨੇਬਲ 'ਚ ਟ੍ਰੀਟਮੈਂਟ ਕਰਦੇ ਨੇ ਅਤੇ ਸਾਨੂੰ ਬਹੁਤ ਵਧੀਆ ਰਿਹਾ ਐਕਸਪੀਰੀਅੰਸ। ਅਤੇ ਅਸੀਂ ਅੱਗੋਂ ਵੀ ਇਹਨਾਂ ਕੋਲ ਹੀ ਆਪਾਂ ਹੋਰ ਕੋਈ ਪ੍ਰੋਬਲਮ ਜਿਵੇਂ ਮੰਮਾ ਨੂੰ ਹੈਗੀ ਹੈ, ਜੇ ਮੰਮਾ ਦੀ ਗੋਡੇ ਦੀ ਪ੍ਰੋਬਲਮ ਹੈ, ਲੈਗ ਦੀ ਪ੍ਰੋਬਲਮ ਹੈ, ਉਹ ਵੀ ਮੈਡਮ ਤੋਂ ਹੀ ਟ੍ਰੀਟਮੈਂਟ ਕਰਵਾਉਣਾ ਸੀ ਤਾਂ ਕਿ ਮੇਰੇ ਮੰਮਾ ਬਿਲਕੁਲ ਹੁਣ ਠੀਕ ਰਹਿ ਸਕਣ। ਮੈਡਮ ਨੇ ਉਹਦੀ ਵੀ ਸ਼ੋਰਟੀ ਦਿੱਤੀ ਹੈ ਕਿ ਲੱਗ ਦਰਦ ਵੀ ਜੋ ਲੱਗ ਦੀ ਪ੍ਰੋਬਲਮ ਹੈ ਤੇ ਉਹ ਵੀ ਮੈਂ ਠੀਕ ਕਰਾਂਗੀ ਪ੍ਰੋਬਲਮ ਹੈ। सर कितनी रेटिंग्स देना चाहोगे आउट ऑफ 5? 5 आउट ऑफ 5 6 हो गए, 6 भी दे दें। ਥੈਂਕ ਯੂ ਸੋ ਮਚ।